ਸਾਡੇ ਕਈ ਵੀਰ ਕਹਿਣ ਜੱਜ ਨੂੰ ਨਾ ਸਨਮਾਨਿਤ ਕੀਤਾ ਜਾਵੇ ਪਰ ਚੇਤਾ ਰੱਖਿਓ ਸਰਕਾਰਾਂ ਦਾ ਸਿਸਟਮ ਇਦਾਂ ਦਾ ਹੀ ਹੁੰਦਾ ਜਿੱਦਣ ਕਿਸੇ ਸਾਡੇ ਸਿੱਖ ਨੂੰ ਸਜ਼ਾ ਦੇਣੀ ਹੋਈ ਨਾ ਇਹਨਾਂ ਨੇ ਇਹ ਨਹੀਂ ਪਤਾ ਫਿਰ ਉਸੇ ਜੱਜ ਨੂੰ ਹੀ ਲਾ ਦੇਣ ਨਾਲੇ ਤੁਹਾਡਾ ਹੀ ਸਨਮਾਨਿਤ ਕੀਤਾ ਹੋਇਆ ਜੱਜ ਹੋਵੇਗਾ ਇਹੋ ਜਿਹੀਆਂ ਗਲਤੀਆਂ ਨਹੀਂ ਕਰੀਦੀਆਂ ਚੇਤਾ ਰੱਖਿਓ ਤੁਹਾਡਾ ਹਥਿਆਰ ਮੁੜ ਕੇ ਤੁਹਾਡੇ ਤੇ ਹੀ ਵਰਤਿਆ ਜਾਣਾ ਇਹ ਚੇਤਾ ਰੱਖੀ ਹਰ ਨੁਕਤੇ ਨੂੰ ਵੇਖੋ ਜਿੱਦਣ ਤੁਸੀਂ ਇੱਕ ਗੱਲ ਨੂੰ ਚਾਰੇ ਪਾਸਿਆਂ ਤੋਂ ਵੇਖਣ ਲੱਗ ਜਾਓਗੇ ਨਾ ਫਿਰ ਪਤਾ ਲੱਗਣਾ ਜੱਜ ਨੇ ਕਾਨੂੰਨ ਮੁਤਾਬਕ ਫੈਸਲਾ ਸਹੀ ਕੀਤਾ ਇਦਾਂ ਹੀ ਹੈ ਨਾ ਸਾਰਿਆਂ ਨੇ ਕਹਿਣਾ ਜੀ ਸਹੀ ਕੀਤਾ ਜਿੱਦਣ ਫਿਰ ਕਿਸੇ ਸਿੱਖ ਦਾ ਕੇਸ ਹੋਇਆ ਸਜ਼ਾ ਦਾ ਟਾਈਮ ਹੋਇਆ ਇਹਨਾਂ ਨੇ ਫਿਰ ਕਹਿਣਾ ਉਸੇ ਨੂੰ ਲਿਆਓ ਜਿਨ੍ਹਾਂ ਨੂੰ ਇਹ ਤੇ ਸਿੱਖਾਂ ਨੇ ਪ੍ਰਵਾਨ ਕੀਤਾ ਹੋਇਆ ਜੱਜ ਇਹਨੂੰ ਮਾੜਾ ਕਿਵੇਂ ਕਹਿ ਦੇਣਗੇ ਜਿਹਨੂੰ ਇੱਕ ਵਾਰੀ ਚੰਗਾ ਕਹਿ ਦੇਣ ਮੁੜ ਕੇ ਮਾੜਾ ਥੋੜਾ ਕਹਿ ਸਕਣਗੇ ਇਦਾਂ ਹੀ ਇਦਾਂ ਦੀਆਂ ਚਾਲਾਂ ਚੱਲੀਆਂ ਠੀਕ ਹੈ ਭਾਈ ਅਗਲੇ ਨੇ ਕਾਨੂੰਨ ਮੁਤਾਬਕ ਕੰਮ ਕੀਤਾ ਬਹਾਦਰੀ ਵਿਖਾਈ ਦਬਾਅ ਨਹੀਂ ਮੰਨਿਆ ਦਬਾਅ ਕਾਹਦੇ ਤੇ ਪੈਂਦਾ ਤਨ ਤੇ ਨਹੀਂ ਕਾਹਦੇ ਤੇ ਪੈਂਦਾ ਮਨ ਤੇ ਤੇ ਬੰਦਾ ਸੱਚ ਨੂੰ ਸੁਣੇ ਸੱਚ ਤੇ ਖੜ ਜਾਏ ਡਰੇ ਨਾ ਖੁਦ ਮੁਖਤਿਆਰ ਹੋਵੇ ਇਹਨੂੰ ਕਹਿੰਦੇ ਨੇ ਰਾਜ ਕਰੇਗਾ ਖਾਲਸਾ ਰਾਜਿਆਂ ਵਾਂਗੂ ਵਿਚਰੇ ਹਰ ਸਿੱਖ ਰਾਜੇ ਵਾਂਗੂ ਵਿਚਰੇ ਖੁਦ ਮੁਖਤਿਆਰ ਹੋਵੇ ਦਬਾਅ ਨਾ ਮੰਨੇ ਕਿਸੇ ਦਾ ਛੱਡੋ ਜੱਜਾਂ ਦੀ ਗੱਲ ਛੱਡੋ ਆਪਣੀ ਗੱਲ ਕਰੋ ਸੁਰਤ ਤੇ ਕਾਮ ਦਾ ਦਬਾਅ ਨਾ ਪੈ ਜੇ ਕਿਤੇ ਤੇਰੀ ਸੁਰਤ ਤੇ ਲੋਭ ਦਾ ਦਬਾਅ ਨਾ ਪੈ ਜੇ ਕਿਤੇ ਫੈਸਲਾ ਲੈਣ ਲੱਗਾ ਸੱਚ ਨੂੰ ਸਾਹਮਣੇ ਰੱਖ ਕੇ ਫੈਸਲਾ ਲੈ ਆਪਣੇ ਫੈਸਲੇ ਆਪ ਲੈ ਇਹਨੂੰ ਖੁਦ ਮੁਖਤਿਆਰ ਕਹਿੰਦੇ ਐ